बोले सोने हाल सास भी अकाल। सारे ही दर्शकों का मैं हरप्रीत सिंह मखू तह दिल तो स्वागत करता हाँ और फतेह की सांझ करनी लोचना वाहिगुरु जी का खालसा वाहिगुरु जी की फतेह। दर्शकों हुण मैं तुहानू उस इतिहासिक नगर के लैके आया हाँ जिथे कलगी तरपिता महाराज हेर पिंड तो होंदे हुए इस नगर के पहुँचे सन, जिस नगर नू आम करके असी लम्मा जटपुरा कह दिंदे हां, पर वैसे दो पिंड ने, लम्मे पिंड वखरा है, जटपुरा वखरा है। जिवें आपां दीना कांगड़ इकट्ठा कह दिंदे हां, दीना वखरा है ते कांगड़ वखरा है। जिम्मे आप मुलांपुर दाखा कह दें, मुलांपुर वखरा है तो दाखा वखरा है। बस इस प्रकार ये दो पिंड ने, लम्मा पिंड वखरा है, जटपुरा वखरा है। पर आम करके कहा जाता भी सतगुरु लम्मे जटपुरे पहुँचे सन। इतों का इतिहास यह है कि जो तो सतगुरु हेर पिंड तो इतने आए ने, जिदे बाबत तुहाडे नाल पिछले एपीसोड दे विच भी गल कीती सी भी कुछ विद्वान ये कहिंदे ने, कुछ विद्वान ये कहिंदे ने। इंज कह लो कि इस नगर के महंत किरपाल दास ने इस करके भेजिया कि सतगुरु आप उस नगर के चले जाओ, वो जद्दी पुश्ती उस पिंड के वसनीक रेंदे ने, दादे पोते रेंदे ने, लड़न लड़ाई के बहुत ज़्यादा जंगा युद्धा के अगे ने, दलेर ने, इस करके आप जी उस नगर के चले जाओ। सतगुरु इस नगर के आए सन, नगर दियां संगतां ने ते उन्हां महान योधिया ने सतगुरु पातशाह जी नूं अपने कोल 21 दिन रखिया। और मेरे मालक दिन के वेले पिंडां दे विच निकलदे सी, प्रचार करदे सी, लोकां नूं लामबद्ध करदे सी, उन्हां दे अंदरों कायरता कढ़दे सन। ते 21 दिन इस नगर दे विच कलगी तरपिता महाराज जी ने चरण पाए ने। इत्थों दा की इतिहास है, इत्थों किहड़े किहड़े पिंडां दे विच जांदे रहे, मैं तुहानूं उन्हां नगरां दे विच भी लैके जावांगा। आओ पहलां गुरुद्वारा साहिब दे आपां दर्शन दीदार करदे। दर्शकों जिवें तुहानूं दस्सिया भी आपां लम्मा जटपुरा नगर दे विच पहुंचे हाँ और गुरद्वारा साहिब जी दे आप जी ने दर्शन दीदार भी किए ने, इतिहासिक बोर्ड तो इतिहास भी जाणिया। इस गुरद्वारा साहिब के मुख सेवादार की सेवा निभा रहे ने बाबा बलबीर सिंह जी। गुरमुखो इत्थों दा इतिहास साडे देश विदेश के दर्शकों नूं दसो भी गुरु साहिब 21 दिन इत्थे टिकाणा कीता है, किहड़े नगर तो चल के इत्थे आए सन ते 21 दिनां दे विच पातशाह जी ने किहड़े किहड़े होर नगरां दे विच चरण पाए है। हेरां पिंड तो गुरु साहब फिर लम्मे पिंड नगर पहुँच गए हैं। फिर गुरु साहब इत्थे जदों आए ने, राय कल्ले नूं जदों खबर मिली भी गुरु साहब मेरे इलाके विच आ गए है, दसदे हन भी जदों गुरु साहब हेरां पिंड तो चल के लम्मे पिंड नूं आ रहे सन, रस्ते दे विच राय कल्ला मिलिया। उन्हें 300 घोड़ सवार नाल सी, आप दूरों जोड़े ला के घोड़े छड़ के ते महाराज दे चरणां ते मत्था टेकिया, बेनती की। राय कल्ले ने भी सच्चे पाह साहब की कृपा नाल ये सारा इलाका मेरे मतहत है, आप जी कृपा करो, कुछ समा इत्थे मेरे कोल बराजो।
ਅਤੇ ਗੁਰੂ ਮਹਾਰਾਜ ਸਾਹਿਬ ਕਹਿੰਦੇ ਅੱਗੇ ਇੱਕ ਗ੍ਰਾਂ ਰਿਹਾ ਭਾਈ ਲੰਮੇ ਅਸੀਂ ਉੱਥੇ ਠਹਿਰਾਂਗੇ ਵੀ ਉੱਥੇ ਤੁਸੀਂ ਸਾਡੇ ਕੋਲ ਆਓ। ਅਤੇ ਰਾਜ ਇਕੱਲੇ ਨੇ ਵੀ ਕਿਹਾ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਮੈਂ ਖੁੱਲ੍ਹੇ ਬਚਨ ਬੁਲਾ ਕਰਨੇ ਚਾਹੁੰਦਾ ਆਪ ਜੀ ਦੇ ਨਾਲ। ਫਿਰ ਇਹ ਜਗ੍ਹਾ 'ਤੇ ਮਹਾਰਾਜ ਆ ਗਏ ਆ ਰਾਜ ਇਕੱਲਾ ਨਾਲ ਲੈ ਕੇ ਇੱਥੇ ਪਹੁੰਚੇ ਨੇ। ਇਹ ਜੋ ਗੁਰਦੁਆਰਾ ਢਾਬ ਹੈ ਇਹ ਪੰਜਵਾਣਾ ਸਾਹਿਬ ਇਹ ਬਾਹਰ ਅਸਥਾਨ ਹੈ ਨਗਰ ਪਿੰਡ ਤੋਂ, ਅਤੇ ਇੱਕ ਪਿੰਡ ਦੇ ਵਿਚਕਾਰ ਅਸਥਾਨ ਆ ਗੁਰਦੁਆਰਾ ਛੋਟਾ ਦਮਦਮਾ ਸਾਹਿਬ। ਉਹ ਬਾਬਾ ਰਮਦਿੱਤ ਸਿੰਘ ਜੀ ਇੱਥੋਂ ਢਿੱਲੋਂ ਗੋਤ ਦੇ ਬਜ਼ੁਰਗ ਹੋਏ ਆ ਜਦੋਂ ਗੁਰੂ ਸਾਹਿਬ ਇੱਥੇ ਆਏ ਸਨ। ਉਹਨਾਂ ਦਾ ਆਪਣਾ ਰਹਾਇਸ਼ੀ ਘਰ ਸੀ ਚਵਾਰਾ ਸੀ, ਅਤੇ ਗੁਰੂ ਸਾਹਿਬ ਜੀ ਨੂੰ ਫਿਰ ਚਵਾਰੇ ਦੇ ਵਿੱਚ ਠਹਿਰਾਓ ਕੀਤਾ। ਰਾਤ ਨੂੰ ਗੁਰੂ ਮਹਾਰਾਜ ਪਿੰਡ ਦੇ ਵਿਚਕਾਰ ਜਿਹੜਾ ਹੁਣ ਉੱਥੇ ਅਸਥਾਨ ਬਣਿਆ ਹੋਇਆ ਉੱਥੇ ਠਹਿਰਦੇ ਸੀ ਬਾਬਾ ਰਮਦਿੱਤ ਸਿੰਘ। ਬਾਬਾ ਰਮਦਿੱਤ ਸਿੰਘ ਜੀ ਦੇ ਢਿੱਲੋਂ ਦੇ ਚਵਾਰੇ 'ਚ ਦਿਨੇ ਆ ਕੇ ਇੱਥੇ ਦੀਵਾਨ ਸਜਾਉਂਦੇ, ਸੰਗਤਾਂ ਨੂੰ ਉਪਦੇਸ਼ ਦਿੰਦੇ। ਜੇ ਆਪਾਂ ਇੱਥੋਂ ਦੇ ਇਤਿਹਾਸ ਦੇ ਮੁਤਾਬਕ ਦੇਖੀਏ ਵੀ ਗੁਰੂ ਸਾਹਿਬ 21 ਦਿਨ ਇੱਥੋਂ ਹੋਰਾਂ ਨਗਰਾਂ ਦੇ ਵਿੱਚ ਵੀ ਧਰਮ ਪ੍ਰਚਾਰ ਦੇ ਲਈ ਪਾਤਸ਼ਾਹ ਜੀ ਗਏ। ਹਾਂਜੀ, ਇੱਥੋਂ ਫਿਰ ਗੁਰੂ ਸਾਹਿਬ ਅਖਾੜਾ ਨਗਰ ਆਪਣੇ ਨੇੜੇ ਹੀ ਹੈ, ਉੱਥੇ ਵੀ ਗੁਰਦੁਆਰਾ ਦੁੱਖ ਭੰਜਨ ਸਾਹਿਬ ਬਣਿਆ, ਢਾਬ ਬਣੀ ਹੋਈ ਹੈ, ਸਰੋਵਰ ਬਣੇ ਹੋਏ ਹਨ। ਇਹ ਜਗ੍ਹਾ ਤੋਂ ਗੁਰੂ ਸਾਹਿਬ ਅਖਾੜੇ ਵੀ ਮਹਿਦੀਆਣਾ ਸਾਹਿਬ ਕਮਾਲਪੁਰਾ ਸੀਲੋਆਣੀ ਪਿੰਡ ਗੁਰਦੁਆਰਾ ਬੇਰੀ ਸਾਹਿਬ ਬਣਿਆ ਹੋਇਆ, ਜਿਵੇਂ ਟਾਹਲੀ ਸਾਹਿਬ ਰਾਏਕੋਟ ਅਵਸਰ ਝੋਟੀ ਦੁੱਧ ਚੁਆਇਆ ਸੀ ਮਹਾਰਾਜ ਨੇ, ਉੱਥੇ ਵੀ ਗੁਰੂ ਸਾਹਿਬ ਗਏ ਆ। ਅਤੇ ਫਿਰ ਇਹ ਰਾਏ ਇਕੱਲੇ ਨੇ ਜਦੋਂ ਬੇਨਤੀ ਕੀਤੀ, ਇਤਿਹਾਸ ਦੇ ਵਿੱਚ ਤੁਕਾਂ ਆਉਂਦੀਆਂ ਹਨ ਭਾਈ ਵੀ ਲੰਮੇ ਗ੍ਰਾਮ ਪਹੁੰਚ ਕੇ ਬਚ ਰਾਏ ਬਖਾਨੇ ਉਤਰੋ ਕਰੋ ਆਰਾਮ ਕੋ ਸਾਹਿਬ ਬਹੁ ਦੂਰੀ। ਅਤੇ ਰਾਏ ਇਕੱਲੇ ਨੇ ਬੇਨਤੀ ਕੀਤੀ ਕਲਗੀਧਰ ਸੱਚੇ ਪਾਤਸ਼ਾਹ ਦੇ ਚਰਨਾਂ ਵੀ ਆਪ ਜੀ ਬਹੁਤ ਦੂਰ ਤੋਂ ਚੱਲ ਕੇ ਆਇਓ, ਜਿਉਂ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ, ਕਿੰਨੀਆਂ ਮੁਸੀਬਤਾਂ ਦੁੱਖ ਆਪ ਜੀ ਨੇ ਝੱਲਿਆ, ਅਤੇ ਕਿਰਪਾ ਕਰੋ ਮਹਾਰਾਜ ਦੇ ਇਹ ਨਗਰ 'ਚ ਬਰਾਜੋ, ਲੰਮੇ ਗ੍ਰਾਮ ਬਰਾਜੀਏ, ਆਇਓ ਮੈਂ ਸੰਗੀ, ਬੈਠ ਬਤਾਵੋ ਸਮਾਂ ਕੁਛ ਮਮ ਪੂਰੋ ਅਮੰਗੀ। ਰਾਏ ਇਕੱਲਾ ਕਹਿੰਦਾ ਮਹਾਰਾਜ ਮੇਰੀਆਂ ਵੀ ਆਸਾਂ ਮਰਸਾਂ ਪੂਰੀਆਂ ਕਰ ਦਿਓ, ਆਪ ਦੀਨ ਦੁਨੀ ਸਰੱਟੀ ਦੇ ਮਾਲਕੋ ਮਹਾਰਾਜ ਬੰਧਨ ਕੱਟ ਦਿਓ, ਜਨ ਮਰਨ ਕੱਟ ਦਿਓ, ਆਪ ਜੀ ਕਿਰਪਾ ਕਰੋ ਮਹਾਰਾਜ, ਤੁਹਾਡੀ ਕਿਰਪਾ ਨਾਲ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅਤੇ ਇਹ ਕਰਕੇ ਗੁਰੂ ਸਾਹਿਬ ਫਿਰ ਰਾਏ ਇਕੱਲੇ ਦੀਆਂ ਬੇਨਤੀਆਂ ਮੰਨ ਕੇ ਜਗ੍ਹਾ 'ਤੇ 21 ਦਿਨ ਮਹਾਰਾਜ ਠਹਿਰੇ ਹਨ। ਅਤੇ ਸਾਰੇ ਕੌਤਕ ਗੁਰੂ ਸਾਹਿਬ ਨੇ ਇੱਥੇ ਕੀਤੇ ਹੈ। ਜਦੋਂ ਰਾਏ ਇਕੱਲੇ ਦੇ ਨਾਲ ਗੁਰੂ ਸਾਹਿਬ ਦੇ ਬਚਨ ਬਿਲਾਸ ਹੋ ਰਹੇ ਸੀਗੇ, ਫਿਰ ਗੁਰੂ ਸਾਹਿਬ ਨੇ ਰਾਏ ਇਕੱਲੇ ਨੂੰ ਇਹ ਕਿਹਾ ਵੀ ਰਾਏ ਵੀ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਇਸ ਟਾਈਮ 'ਤੇ ਵਜੀਦੇ ਦੀ ਕੈਦ ਦੇ ਵਿੱਚ ਬੰਦ ਹੈ, ਠੰਡੇ ਬੁਰਜ ਦੇ ਵਿੱਚ ਉਹ ਬੰਦ ਕੀਤੇ ਹੋਏ ਆ, ਵੀ ਸਾਨੂੰ ਹੁਣ ਉਹਨਾਂ ਦਾ ਖਬਰਸਾਰ ਸਮਾਚਾਰ ਮੰਗਵਾ ਕੇ ਦਿਓ। ਇਹ ਦੱਸਦਿਆਂ ਵੀ ਨੂਰਾ ਮਾਹੀ ਬਹੁਤ ਦੌੜਦਾ ਸੀ, ਬਹੁਤ ਮਤਲਬ ਤੇਜ਼ ਚੱਲਦਾ ਸੀ। ਅਤੇ ਫਿਰ ਰਾਏ ਇਕੱਲਾ ਕਹਿੰਦਾ ਜੀ ਇਹ ਨੂਰਾ ਮਾਹੀ ਮੇਰਾ ਨੌਕਰ ਹੈ, ਸੇਵਾਦਾਰ ਹੈ, ਅਤੇ ਇਹਨੂੰ ਉੱਥੇ ਸਰਹੰਦ ਭੇਜਦੇ ਹਾਂ। ਗੁਰਮੁਖੋ, ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹੋ ਜਾਂਦੇ ਹਾਂ, ਪਰ ਇਤਿਹਾਸਾਂ ਦੇ ਅੰਦਰ ਜਿਵੇਂ ਪ੍ਰੋਫੈਸਰ ਸਾਹਿਬ ਸਿੰਘ ਨੇ ਜ਼ਿਕਰ ਕੀਤਾ ਆ, ਭਾਈ ਵੀਰ ਸਿੰਘ ਹੋਰਾਂ ਨੇ ਜ਼ਿਕਰ ਕੀਤਾ ਆ, ਬਈ ਉਹ ਰਾਏਕੋਟ ਦੀ ਧਰਤੀ ਦਾ ਇਤਿਹਾਸ ਹੈ ਵੀ ਰਾਏਕੋਟ ਦੀ ਧਰਤੀ ਤੋਂ ਨੂਰੇ ਮਾਹੀ ਨੂੰ ਭੇਜਿਆ ਸਰਹੰਦ ਖਬਰ ਲੈਣ ਦੇ ਲਈ, ਅਤੇ ਇਹ ਤਾਂ ਅਸੀਂ ਲਿਖਤਾਂ ਵਿੱਚ ਪੜ੍ਹਿਆ ਆ, ਜਿਹੜਾ ਤੁਸੀਂ ਸੁਣਾ ਰਹੇ ਹੋ ਇਹ ਕਿਹੜੀ ਲਿਖਤ ਦੇ ਵਿੱਚ ਹੈ? ਇਹ ਜਿਹੜਾ ਅਸੀਂ ਸੁਣਾ ਰਹੇ ਹਾਂ ਪੁਰਾਤਨ ਇਤਿਹਾਸ ਦੇ ਵਿੱਚ ਹੈ, ਕਿਉਂਕਿ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਚੂੜਾ ਮਣ ਕਵੀ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਵੀ ਜਦੋਂ ਗੁਰੂ ਇੱਥੇ ਠਹਿਰੇ ਆਏ ਬਚਨ ਸਾਰੇ ਜਿਹੜੇ ਉਸ ਇਤਿਹਾਸ ਦੇ ਵਿੱਚ ਉਹ ਤੁਕਾਂ ਬੋਲਿਆ ਵੀ ਲੰਮੇ ਗ੍ਰਾਮ ਪਹੁੰਚ ਕੇ ਬਚ ਰਾਏ ਬਖਾਨੇ, ਉੱਥੇ ਐਤਗਾ ਨਹੀਂ ਲਿਖਿਆ ਵੀ ਰਾਏਕੋਟ ਪਹੁੰਚ ਕੇ ਬਚ ਰਾਏ ਬਖਾਨੇ, ਜਾਂ ਜਦੋਂ ਹੇਰਾ ਤੋਂ ਗੁਰੂ ਸਾਹਿਬ ਚੱਲਿਆ ਉਦੋਂ ਵੀ ਇਤਿਹਾਸ ਦੇ ਵਿੱਚ ਚੂੜਾ ਮਣ ਭਾਈ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਲੰਮੇ ਗ੍ਰਾਮ ਆਪ ਚਲ ਜਾਈਏ, ਉੱਥੇ ਨਾ ਕਿ ਅਤੇ ਕਿਸੇ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਵੀ ਰਾਏਕੋਟ ਆਪ ਚੱਲ ਜਾਈਏ। ਇਹ ਕਰਕੇ ਵੀ ਜਿਹੜਾ ਇਤਿਹਾਸ ਹੈ ਪੁਰਾਤਨ ਇਤਿਹਾਸ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਅਤੇ ਭਾਈ ਨਾਭਾ ਮਹਾਨ ਕੋਸ਼ ਲਿਖਿਆ ਭਾਈ ਕਾਨ ਸਿੰਘ ਨਾਭੇ ਨੇ, ਉਹਨੇ ਵੀ ਇੱਥੇ ਦੇ ਦਿੱਤਾ ਹੈ। ਉਹ ਕਾਨ ਸਿੰਘ ਨਾਭਾ ਨੇ ਜਿਹੜਾ ਲਿਖਿਆ ਉਹ ਤਾਂ ਇਹ ਲਿਖਿਆ ਵੀ ਗੁਰੂ ਸਾਹਿਬ ਜੀ ਨੂੰ ਭਾਈ ਰਾਏ ਇਕੱਲਾ ਜੀ ਇੱਥੇ ਆ ਕੇ ਮਿਲੇ ਅਤੇ ਕਿਰਪਾਨ ਭੇਟ ਕੀਤੀ, ਪਰ ਇਹ ਨਹੀਂ ਕਾਨ ਸਿੰਘ ਨਾਭਾ ਨੇ ਲਿਖਿਆ ਵੀ ਨੂਰੇ ਮਾਹੀ ਨੂੰ ਭੇਜਿਆ ਇੱਥੋਂ ਹੈ। ਇਹ ਜਿਹੜਾ ਉਹਨੇ ਇੰਨਾ ਹੀ ਲਿਖਿਆ ਵੀ ਇੱਥੇ ਗੁਰੂ ਸਾਹਿਬ ਬਰਾਜੇ ਅਤੇ ਇੱਥੇ ਤਲਵਾਰ ਬਖਸ਼ ਕੀਤੀ ਹੈ, ਜਦੋਂ ਜੜਾਂ ਪੱਟੀਆਂ ਉਦੋਂ ਹੀ ਬਖਸ਼ ਕੀਤੀ ਹੈ ਨਾ ਕਿ ਪਹਿਲਾਂ, ਕਿਉਂਕਿ ਜਦੋਂ ਗੁਰੂ ਨਹੀਂ, ਪਰ ਜੜ ਪੱਟਣ ਦਾ ਜਿਹੜਾ ਜ਼ਿਕਰ ਹੈ ਉਹ ਕਾਨ ਸਿੰਘ ਨਾਭਾ ਨੇ ਨਹੀਂ ਲਿਖਿਆ ਵੀ ਉਹ ਲੰਮੇ ਜੱਟ ਪੂਰੇ ਜੜ ਪੱਟੀ ਹੈ। ਇਹ ਮਤਲਬ ਸੂਰ ਪ੍ਰਕਾਸ਼ ਗੁਰਪ੍ਰਤਾਪ ਗ੍ਰੰਥ ਦੇ ਵਿੱਚ ਆਉਂਦਾ ਇਹ ਜ਼ਿਕਰ ਵੀ ਇੱਕ ਮਲੇਰੀਅਨ ਕੀ ਜੜ ਰਹੇ ਅਵਰ ਤੁਰਕ ਸਾਹਿਬ ਦਹੇ, ਵੀ ਮਲੇਰਕੋਟਲਿਆਂ ਦੀ ਜੜ ਹਰੀ ਕਹਿ ਕੇ ਗੁਰੂ ਸਾਹਿਬ ਨੇ ਰੱਖ ਲਏ, ਬਸਦੇ ਰਹਿਣਗੇ ਵੀ ਹੋਰ ਜਿਹੜਾ ਮੁਗਲ ਰਾਜ ਆ ਉਹਨਾਂ ਦਾ ਨਾਸ਼ ਹੋਊਗਾ। ਇੰਝ ਕਹਿ ਲਈਏ ਕਿ ਜਿਹੜਾ ਤੁਸੀਂ ਹੁਣ ਇੱਥੋਂ ਦਾ ਇਤਿਹਾਸ ਸੁਣਾਉਂਦੇ ਹੋ ਸਿਰਫ ਔਰ ਸਿਰਫ ਕਵੀ ਸੰਤੋਖ ਸਿੰਘ ਦੇ ਮੁਤਾਬਕ ਹੀ ਹੈ।
ਹਾਂਜੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਕਵੀ ਦੇ ਮੁਤਾਬਕ ਗੁਰਪੁਰਬ ਜਿਹੜਾ ਆਪਣਾ ਭਾਈ ਗਿਆਨ ਸਿੰਘ ਅਤੇ ਰਤਨ ਸਿੰਘ ਭੰਗੂ ਨੇ ਲਿਖਿਆ ਪੰਥ ਪ੍ਰਕਾਸ਼ ਉਹ ਵੀ ਇੱਥੇ ਦਾ ਆਉਂਦਾ ਅਤੇ ਭਾਈ ਵੀਰ ਸਿੰਘ ਹੋਣਾ ਨੇ ਜਿਹੜਾ ਲਿਖਿਆ ਉਹ ਵੀ ਅਸੀਂ ਪੜ੍ਹਿਆ ਉਹ ਵੀ ਇੱਥੇ ਦਾ ਆਉਂਦਾ ਜ਼ਿਕਰ ਕੀਤਾ ਉਹਨਾਂ ਨੇ ਅਤੇ ਜਿਹੜੇ ਹੋਰ ਇਤਿਹਾਸ ਹੈ ਉਹਨਾਂ ਦਾ ਵੀ ਜ਼ਿਕਰ ਇੱਥੇ ਦਾ ਹੀ ਆਉਂਦਾ। ਸੋ ਗੁਰਮੁਖ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਸਾਡੇ ਨਾਲ ਅਤੇ ਸਾਡੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦੇ ਨਾਲ ਸਾਂਝਾ ਪਾਈਆਂ ਨੇ। ਦਰਸ਼ਕੋ, ਇਹ ਪਾਵਨ ਅਸਥਾਨ ਕਲਗੀ ਤਰਪਿਤਾ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਨਗਰ ਲੰਮੇ ਪੈ ਜਾਂਦਾ ਪਰ ਆਮ ਕਰਕੇ ਲੰਮਾ ਜੱਟਪੁਰਾ ਵੀ ਕਿਹਾ ਜਾਂਦਾ ਹੈ। ਕਲਗੀ ਤਰਪਿਤਾ ਮਹਾਰਾਜ ਜੀ ਨੇ ਇੱਥੋਂ ਹੀ ਅਨੇਕਾਂ ਨਗਰਾਂ ਦੇ ਵਿੱਚ ਚਰਨ ਪਾਏ ਨੇ ਜਿਨ੍ਹਾਂ ਨਗਰਾਂ ਦੇ ਨਾਮ ਗੁਰਮੁੱਖਾਂ ਨੇ ਦੱਸੇ ਨੇ, ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਅੱਜ ਆਪਾਂ ਉਹਨਾਂ ਨਗਰਾਂ ਦੇ ਵਿੱਚ ਵੀ ਜਾਂਦੇ ਹਾਂ, ਦਰਸ਼ਨ ਦੀਦਾਰ ਕਰਦੇ ਹਾਂ, ਉੱਥੋਂ ਦੇ ਇਤਿਹਾਸਾਂ ਤੋਂ ਵੀ ਜਾਣੂ ਹੁੰਦੇ ਹਾਂ। ਪਰ ਇਸੇ ਨਗਰ ਦੇ ਅੰਦਰ ਇੱਕ ਗੁਰਦੁਆਰਾ ਅੰਦਰਲੇ ਪਾਸੇ ਹੈ, ਜਿਵੇਂ ਗੁਰਮੁੱਖਾਂ ਨੇ ਦੱਸਿਆ ਕਿ ਕਲਗੀ ਤਰਪਿਤਾ ਮਹਾਰਾਜ ਰਾਤ ਨੂੰ, ਕਿਉਂਕਿ ਇਹ ਬਾਰੇ ਬਾਰ ਪੈ ਜਾਂਦਾ, ਕਲਗੀ ਤਰਪਿਤਾ ਮਹਾਰਾਜ ਰਾਤ ਨੂੰ, ਕਿਉਂਕਿ ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੋਣਾ ਚਾਹੀਦਾ ਕਿ ਵਜ਼ੀਰ ਖਾਂ ਦੇ ਸੁਹੀਏ ਕਦਮ ਕਦਮ ਦੇ ਉੱਪਰ ਕਲਗੀ ਤਰਪਿਤਾ ਮਹਾਰਾਜ ਜੀ ਦੀ ਖਬਰ ਰੱਖਦੇ ਨੇ, ਔਰ ਕਲਗੀ ਤਰਪਿਤਾ ਮਹਾਰਾਜ ਜੀ 'ਤੇ ਕਈ ਪ੍ਰਕਾਰ ਦੇ ਹਮਲੇ ਵੀ ਕਰਵਾ ਚੁੱਕੇ ਹਨ ਔਰ ਅੱਗੇ ਵੀ ਤਾਕ ਦੇ ਅੰਦਰ ਨੇ। ਸਤਿਗੁਰ ਪਾਤਸ਼ਾਹ ਰਾਤ ਦਾ ਟਿਕਾਣਾ ਇਸ ਨਗਰ ਦੇ ਅੰਦਰ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਉੱਥੇ ਕਰਦੇ ਸਨ ਅਤੇ ਦਿਨ ਦਾ ਦੀਵਾਨ ਜਿਹੜਾ ਉਹ ਇੱਥੇ ਲਗਾਇਆ ਜਾਂਦਾ ਸੀ। ਆਓ ਆਪਾਂ ਉਸ ਗੁਰਦੁਆਰਾ ਸਾਹਿਬ ਜੀ ਦੇ ਵੀ ਦਰਸ਼ਨ ਦੀਦਾਰ ਕਰਦੇ ਹਾਂ ਅਤੇ ਲਾਗਲੇ ਪਿੰਡਾਂ ਦੇ ਅੰਦਰ ਜਿੱਥੇ ਕਲਗੀ ਤਰਪਿਤਾ ਮਹਾਰਾਜ ਜੀ ਜਾਂਦੇ ਹੁੰਦੇ ਸਨ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਪਿੰਡਾਂ ਦੇ ਵਿੱਚ ਵੀ ਜਾਈਏ। ਪਰ ਇਸ ਪਿੰਡ ਦਾ ਬੜਾ ਵੱਡਾ ਇਤਿਹਾਸ ਅਸਲ ਦੇ ਅੰਦਰ ਇਹ ਹੈ, ਖੇਰਾਂ ਪਿੰਡ ਤੋਂ ਸਤਿਗੁਰੂ ਇਸੇ ਕਰਕੇ ਇੱਥੇ ਆਏ ਸਨ ਕਿਉਂਕਿ ਜਿਵੇਂ ਖਲਵਾਰਾ ਨਗਰ ਹੋ ਗਿਆ, ਆਂਡਲੂ ਨਗਰ ਹੋ ਗਿਆ, ਇਹ ਜਿਹੜੇ ਨੇ ਮੁਸਲਮਾਨਾਂ ਦੇ ਗੜ੍ਹ ਹੁੰਦੇ ਸਨ ਅਤੇ ਕਲਗੀ ਤਰਪਿਤਾ ਮਹਾਰਾਜ ਜੀ ਨੂੰ ਇਸੇ ਕਰਕੇ ਮਹੰਤ ਕਿਰਪਾਲ ਦਾਸ ਖੋਰਾ ਨੇ ਸੇਫਟੀ ਦਾ ਪੱਖ ਲੈਂਦੇ ਹੋਏ, ਕਲਗੀ ਤਰਪਿਤਾ ਮਹਾਰਾਜ ਜੀ ਦੇ ਹਿਫਾਜ਼ਤ ਦਾ ਪੱਖ ਲੈਂਦੇ ਹੋਏ ਇਸ ਨਗਰ ਦੇ ਅੰਦਰ ਭੇਜਿਆ ਸੀ ਵੀ ਸਤਿਗੁਰੂ ਇਸ ਨਗਰ ਦੇ ਯੋਧੇ ਬੜੇ ਦਲੇਰ ਨੇ, ਸੰਗਤਾਂ ਬੜਾ ਪਿਆਰ ਕਰਨ ਵਾਲੀਆਂ ਨੇ, ਆਪ ਜੀ ਇੱਥੇ ਰਹੋ। ਔਰ ਸੰਗਤਾਂ ਨੇ ਪਿਆਰ ਦੇ ਵਿੱਚ ਕਲਗੀ ਤਰਪਿਤਾ ਮਹਾਰਾਜ ਜੀ ਨੂੰ ਕਿੰਨੇ ਦਿਨ ਇਹਨਾਂ ਨਗਰਾਂ ਦੇ ਵਿੱਚ ਟਿਕਾਇਆ, ਇੱਥੋਂ ਸਤਿਗੁਰੂ ਹੋਰਾਂ ਨਗਰਾਂ ਦੇ ਵਿੱਚ ਵੀ ਜਾਂਦੇ ਰਹੇ ਨੇ। ਆਓ ਆਪਾਂ ਤੁਹਾਨੂੰ ਅੰਦਰਲੇ ਗੁਰਦੁਆਰਾ ਸਾਹਿਬ ਜਿਹੜਾ ਪਿੰਡ ਦੇ ਅੰਦਰਲੇ ਪਾਸੇ ਹੈ ਦਰਸ਼ਨ ਦੀਦਾਰ ਕਰਵਾਉਂਦੇ ਹਾਂ। ਗੁਰਮੁਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਦਰਸ਼ਕੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵਾਂ, ਪਿੰਡ ਲੰਮੇ ਜਿਹਨੂੰ ਲੰਮਾ ਜੱਟਪੁਰਾ ਵੀ ਕਿਹਾ ਜਾਂਦਾ, ਦੋ ਨਗਰ ਨੇ, ਭਾਵਾਂ ਲੰਮਾ ਜੱਟਪੁਰਾ ਕਰਕੇ ਹੀ ਪ੍ਰਚਲਿਤ ਹੈ, ਬਾਕੀ ਸਾਰੀਆਂ ਗੱਲਾਂ ਇਹਨਾਂ ਬਜ਼ੁਰਗਾਂ ਨੂੰ ਪੁੱਛਾਂਗੇ ਕਿਉਂਕਿ ਮੇਰੇ ਤੋਂ ਬੜੀ ਵਡੇਰੀ ਉਮਰ ਦੇ ਨੇ ਵੀ ਇਹ ਲੰਮਾ ਪਿੰਡ ਕਿਹੜਾ ਅਤੇ ਜੱਟਪੁਰਾ ਪਿੰਡ ਕਿਹੜਾ ਅਤੇ ਦੋਵੇਂ ਦਾ ਇਕੱਠਾ ਨਾਮ ਕਿਉਂ, ਗੁਰੂ ਸਾਹਿਬ ਕਿੰਨਾ ਸਮਾਂ ਠਹਿਰੇ ਨੇ, ਇਤਿਹਾਸਕ ਹਵਾਲੇ ਕੀ ਕਹਿੰਦੇ ਨੇ, ਔਰ ਨਾਲ ਇਹ ਵੀ ਜਾਣਾਂਗੇ ਕਿ ਸੱਥਾਂ ਵਿੱਚ ਬੈਠੇ ਹੋਏ ਬਾਪੂ ਇਤਿਹਾਸਾਂ ਤੋਂ ਵੀ ਜਾਣੂ ਨੇ ਕਿ ਨਹੀਂ ਜਾਣੂ, ਕਿਉਂਕਿ ਆਮ ਕਰਕੇ ਸਾਨੂੰ ਕਿਹਾ ਜਾਂਦਾ ਵੀ ਸੱਥਾਂ ਦੇ ਵਿੱਚ ਵਿਹਲੇ ਬਾਪੂ ਆ ਜਾਂਦੇ ਨੇ। ਅੱਜ ਆਪਾਂ ਇਹ ਵੀ ਚੀਜ਼ ਚੈੱਕ ਕਰਨੀ ਕਿ ਵਾਕਈ ਬਾਪੂ ਵਿਹਲੇ ਨੇ ਕਿ ਕੀ ਸੱਥਾਂ ਦੇ ਵਿੱਚ ਭਾਈਚਾਰਾ ਵੀ ਕਾਇਮ ਹੁੰਦਾ ਸੀ, ਸੱਥਾਂ ਦੇ ਵਿੱਚ ਦੁੱਖ ਸੁੱਖ ਵੀ ਹੁੰਦੇ ਸਨ, ਪਿੰਡ ਦੀ ਖਬਰਸਾਰ ਵੀ ਲਈ ਜਾਂਦੀ ਹੁੰਦੀ ਸੀ, ਸੱਥਾਂ ਦੇ ਵਿੱਚ ਬੜੇ ਚੰਗੇ ਕੰਮ ਵੀ ਹੋ ਸਕਦੇ ਨੇ ਜਿਹਨੂੰ ਪੋਜ਼ਿਟਿਵ ਤਰੀਕੇ ਨਾਲ ਪੇਸ਼ ਕੀਤਾ ਜਾਵੇ ਜਾਂ ਵਰਤਿਆ ਜਾਵੇ। ਅੱਜ ਆਪਾਂ ਲੰਮੇ ਪਿੰਡ ਦੀ ਸੱਥ ਦੇ ਵਿੱਚ ਕਹਿ ਲਈਏ ਅਤੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਗੁਰਮੁਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਤੁਹਾਡਾ ਸ਼ੁਭ ਨਾਮ ਕੀ ਹੈ? ਮੇਰਾ ਨਾਂ ਜੀ ਰਘਵੀਰ ਸਿੰਘ ਢਿੱਲੋਂ। ਰਘਵੀਰ ਸਿੰਘ ਢਿੱਲੋਂ, ਹਾਂਜੀ। ਸਿੱਖ ਨੂੰ ਢਿੱਲੋਂ ਲਵਾਉਣਾ ਜ਼ਿਆਦਾ ਜ਼ਰੂਰੀ ਹੁੰਦਾ ਕਿ ਢਿੱਲੋਂ ਬਿਨਾਂ ਵੀ ਸਰ ਜਾਂਦਾ? ਨਹੀਂ ਜੀ, ਬਿਨਾਂ ਵੀ ਸਰ ਸਕਦਾ, ਬਿਨਾਂ ਸਰ ਸਕਦਾ ਜੀ, ਆਪਾਂ ਸਾਰਾਂਗੇ। ਹਾਂਜੀ, ਤੇ ਤੁਹਾਡਾ ਇਹ ਨਗਰ ਹੈ, ਇਸ ਨਗਰ ਦੇ ਵਿੱਚ ਗੁਰੂ ਸਾਹਿਬ ਜੀ ਦੇ ਚਰਨ ਪਏ ਹੈ। ਹਾਂਜੀ, ਇਤਿਹਾਸਿਕ ਨਗਰ ਹੈ। ਹਾਂਜੀ, ਇੱਥੋਂ ਦੇ ਨਗਰ ਦੀ ਕੋਈ ਸਾਨੂੰ ਜਾਣਕਾਰੀ ਦਿਓ। ਇੱਥੇ ਜਿਹੜਾ ਪਿੰਡ ਲੰਮੇ ਆ ਜੀ, ਇਹ ਸੁਰ ਸਿੰਘ ਦਾ ਪਿੱਛਾ ਜੀ ਇਹਨਾਂ ਦਾ ਜੀ। ਸੁਰ ਸਿੰਘ ਤੋਂ ਆਏ ਸੀ, ਦੋ ਭਰਾ ਸੀਗੇ ਜੀ ਇਹ, ਇੱਕ ਭਰਾ ਇੱਥੇ ਆਏ ਅਤੇ ਇੱਥੇ ਆ ਕੇ ਜਦੋਂ ਰਹੇ ਉਦੋਂ ਇਹ ਇੱਕੋ ਹੀ ਦਾਦੇ ਪੋਤੇ ਦਾ ਪਰਿਵਾਰ ਇੱਥੇ ਰਹਿ ਰਿਹਾ ਸੀਗਾ ਜੀ। ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਉਹ ਚਮਕੌਰ ਦੀ ਜੰਗ ਤੋਂ ਬਾਅਦ ਮਹਾਰਾਜ ਇੱਧਰ ਨੂੰ ਆਏ ਆ ਲੰਮਿਆਨੀ ਨੂੰ, ਹੇਰਾ ਹੁੰਦੇ ਹੋਏ ਕਨੇਚ ਮੰਡੀ ਤੋਂ ਹੋ ਕੇ ਇੱਧਰ ਸੀਲੋਆਣੀ ਆ ਕੇ ਜਿੱਥੇ ਅਵਸਰ ਝੋਟੀਆਂ ਚੁਆਈਆਂ, ਉਹ ਜਗ੍ਹਾ 'ਤੇ ਆ ਕੇ ਮਹਾਰਾਜ ਨੇ ਉਹ ਗੰਗਾ ਸਾਗਰ ਤੁਸੀਂ ਦੇਖਿਆ ਹੋਊਗਾ, ਉਹਦੇ ਵਿੱਚ ਅਵਸਰ ਝੋਟੀਆਂ ਦਾ ਦੁੱਧ ਚੁਆਇਆ, ਉਸ ਦੇ ਵਿੱਚ ਛੇਦ ਵੀ ਸੀਗੇ। ਉਹ ਤੋਂ ਪ੍ਰਭਾਵਿਤ ਹੋ ਕੇ ਮਾਹੀ ਨੇ ਆਪਦੇ ਜਾ ਕੇ ਮਾਲਕ ਨੂੰ ਰਾਏ ਕੱਲੀ ਨੂੰ ਵੀ ਦੱਸਿਆ ਵੀ ਮੈਨੂੰ ਇਸ ਤਰ੍ਹਾਂ ਕਰਕੇ ਇੱਕ ਰਸਤੇ ਦੇ ਵਿੱਚ ਪੈਗੰਬਰ ਮਿਲੇ ਆ, ਵੀ ਉਹਨਾਂ ਨੇ ਮੇਰੇ ਤੋਂ ਦੁੱਧ ਪੀਤਾ, ਜਦਕਿ ਮੇਰੀਆਂ ਝੋਟੀਆਂ ਅਵਸਰ ਸੀਗੀਆਂ ਉਹਨਾਂ ਤੋਂ ਵੀ ਉਹਨਾਂ ਨੇ ਦੁੱਧ ਚੁਆਇਆ, ਜਿਹਨੂੰ ਕਿਹਾ ਉਹ ਤੋਂ ਚੋਇਆ ਉਹਨਾਂ ਨੇ। ਜਦੋਂ ਉਹਦੇ ਵਿੱਚ ਦੁੱਧ ਚੁਆਇਆ ਗਿਆ, ਉਹਦੇ ਵਿੱਚ ਛੇਕ ਸੀਗੇ, ਛੇਕ ਹੋਣ ਦੇ ਨਾਤੇ ਉਹ ਪ੍ਰਭਾਵਿਤ ਹੋ ਗਿਆ ਇਸ ਚੀਜ਼ ਤੋਂ। ਪ੍ਰਭਾਵਿਤ ਹੋ ਕੇ ਉਹਨੇ ਜਾ ਕੇ ਦੱਸਿਆ ਵੀ ਛੇਕ ਹੋਣ ਦੇ ਬਾਵਜੂਦ ਵੀ ਉਹ ਦੁੱਧ ਉਹਦੇ ਵਿੱਚੋਂ ਨਹੀਂ ਚੋਇਆ, ਅਤੇ ਉਹ ਵੀ ਜਿਹੜਾ ਰਾਏ ਇਕੱਲਾ ਸੀਗਾ ਉਹ ਹੁਣ ਭੱਠਾ ਸਾਹਿਬ ਵਾਲਾ ਜਿਹੜਾ ਹੈ ਨਹੀਂ, ਨਿਹੰਖਾ ਮਲੇਰਕੋਟਲਾ, ਉਹਦਾ ਰਿਸ਼ਤੇਦਾਰ ਹੋਣ ਦੇ ਨਾਤੇ ਉੱਥੇ ਮਹਾਰਾਜ ਕਹਿੰਦੇ ਇਲਿਆਸ ਖਾਂ ਉਹਦਾ ਕੋਈ ਪੁੱਤਰ ਸੀਗਾ ਜੀ, ਨਿਹੰਖਾ ਮਲੇਰਕੋਟਲੇ ਦਾ।
ਉਹਦੇ ਘਰ 4-5 ਵਾਰੀ ਉਹਦੇ ਮੰਗਣੇ 'ਤੇ ਵੀ ਗਏ ਆ, ਉੱਥੇ ਭਾਈ ਬਚੇਤਰ ਸਿੰਘ ਨੂੰ ਉਹਨਾਂ ਦੇ ਘਰ ਛੱਡਿਆ ਗਿਆ, ਤੁਸੀਂ ਸਾਰੇ ਇਤਿਹਾਸ ਤੋਂ ਜਾਣਕਾਰ ਹੋ, ਇਸ ਕਰਕੇ ਮਹਾਰਾਜ ਨੂੰ ਜਾਣਦੇ ਸੀ ਉਹ ਪਹਿਲਾਂ ਤੋਂ। ਅਤੇ ਇਹ ਜਿਹੜੇ ਸਾਡੇ ਦੋ ਭਰਾ ਸੀਗੇ ਰਮਦਿੱਤ ਅਤੇ ਹਰਦਿੱਤ, ਇਹ ਵੀ ਇੱਕ ਭਗਾਣੀ ਦੇ ਯੁੱਧ ਦੇ ਵਿੱਚ ਮਹਾਰਾਜ ਨਾਲ ਸਹਾਇਤਾ ਕੀਤੀ ਸੀ, ਉੱਥੇ ਜਾਂਦੇ ਰਹਿੰਦੇ ਸੀਗੇ। ਇਹ ਬਜ਼ੁਰਗਾਂ ਨੂੰ ਜਾਣਨ ਕਰਕੇ ਹੀ ਹੇਰਾਂ ਤੋਂ ਹੌਲੀ ਹੌਲੀ ਪਤਾ ਲੱਗਿਆ, ਅਤੇ ਹੇਰਾਂ ਫਿਰ ਮਹਾਰਾਜ ਨੇ ਉਹਨਾਂ ਨੇ ਕਿਰਪਾਲ ਦਾਸ ਨੇ ਕਿਹਾ ਵੀ ਤੁਸੀਂ ਪਿੰਡ ਲੰਮੇ ਜਾਓ, ਜਿਹੜਾ ਕਿ ਉੱਥੇ ਸਾਡੇ ਖੰਡਾ ਬਣਿਆ ਹੋਇਆ ਕਾਂਗਰਸ ਦੇ ਟਾਈਮ 'ਚ ਲੱਗਿਆ। ਭਾਈ ਜੱਸੋਵਾਲ ਨੇ ਪੂਰੀ ਸਰਚ ਕਰਕੇ ਸ਼ਮਸ਼ੇਰ ਸਿੰਘ ਅਸੋਕ ਤੋਂ ਕਰਵਾਈ ਸਰਚ, ਉਸ ਟਾਈਮ 1978 ਦੇ ਵਿੱਚ ਕਰਾ ਕੇ ਉਹ ਸਾਡੇ ਪਿੰਡ ਇਹ ਖੰਡਾ ਲਾਇਆ ਗਿਆ ਕਾਂਗਰਸ ਦੇ ਟਾਈਮ 'ਚ ਲੱਗਿਆ। ਲੋਕ ਸਭਾ 'ਚ ਬਕਾਇਦਾ ਇੰਦਰਾ ਗਾਂਧੀ ਨੇ ਵੀ ਬੋਲਿਆ ਵੀ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਦੇ ਵਿੱਚ ਅੱਜ ਪਿੰਡ ਲੰਮੇ ਇੱਕ ਨਿਸ਼ਾਨ ਲਗਾਇਆ ਜਾ ਰਿਹਾ ਯਾਦਗਾਰ ਵਜੋਂ, ਜਿਹਨੂੰ ਖੰਡਾ ਚਿੰਨ ਕਹਿੰਦੇ ਆ। ਅਤੇ ਉੱਥੇ ਹੀ ਛੋਟੇ ਸਾਹਿਬਜ਼ਾਦਿਆਂ ਦੀ ਮਤਲਬ ਸ਼ਹੀਦੀ ਦੀ ਖਬਰ ਅਤੇ ਜ਼ੁਲਮ ਰਾਜ ਦੀ ਜੜ ਪੁੱਟੀ, ਇਹ ਸਾਰਾ ਇਤਿਹਾਸ ਸ਼ਮਸ਼ੇਰ ਸਿੰਘ ਅਸ਼ੋਕ ਨੇ ਆਪ ਲਿਖਿਆ ਕਿਤਾਬ ਦੇ ਵਿੱਚ ਜੀ। 1978 ਦੇ ਵਿੱਚ ਇੱਕ ਗਜ਼ਟ ਸੀਗਾ, ਉਹ ਗਜ਼ਟ ਦੇ ਵਿੱਚ ਆ ਨਗਰ ਦਾ ਤੁਸੀਂ ਇਤਿਹਾਸ ਦੱਸਦੇ। ਹਾਂਜੀ, ਤੁਹਾਡੇ ਬਜ਼ੁਰਗ ਇਸ ਨਗਰ ਦੇ ਜਿਹੜੇ ਨੇ, ਹਾਂਜੀ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਪਹਿਲਾਂ ਵੀ ਮਿਲਦੇ ਰਹਿੰਦੇ? ਪਹਿਲਾਂ ਹਾਂਜੀ ਉੱਥੇ ਗਏ ਆ, ਉਹਦੇ ਭਰਾ ਕੋਲੇ ਜਾਂਦੇ ਸੀ, ਜਾਣਦੇ ਸੀ ਉਹ, ਇਹੋ ਜਿਹੀ ਗੱਲ ਨਹੀਂ ਸੀ ਵੀ ਪਹਿਲਾਂ ਉਹਨਾਂ ਦੀ ਮੁਲਾਕਾਤ ਨਹੀਂ। ਮਹਾਰਾਜ ਆਏ ਉੱਥੇ ਆ ਜਿੱਥੇ ਮਹਾਰਾਜ ਦੀ ਜਾਣ ਪਛਾਣ ਸੀ, ਆਪਾਂ ਜਾਂਦੇ ਹੀ ਉੱਥੇ ਹਾਂ, ਕਿਉਂਕਿ ਜਿਹੜੀ ਆਪਾਂ ਹੋਰ ਪਾਸੇ ਲੈ ਲੈਂਦੇ ਚੀਜ਼, ਹਰ ਜਿਹੜੀ ਜੰਗ ਲੜੀ ਜਾਂਦੀ ਆ, ਕੋਈ ਵੀ ਚੀਜ਼ ਆ ਚਾਹੇ ਪੈਗੰਬਰ ਆ, ਉਹ ਅਕਾਲ ਪੁਰਖ ਦੇ ਅਧੀਨ ਜੰਗ ਲੜਦਾ, ਔਰ ਉਹਨੂੰ ਦੁਨਿਆਵੀ ਸਾਰੇ ਅਸਲ ਰਸੂਖ ਨਿਭਾਉਣੇ ਪੈਂਦੇ ਆ। ਚਾਹੇ ਉਦੋਂ ਬਾਹਰ ਜਾ ਕੇ ਤਾਂ ਫਿਰ ਜੇ ਐਡੀਆਂ ਕਰਾਮਾਤਾਂ ਦਿਖਾਉਣ ਲੱਗ ਜਾਏ, ਫਿਰ ਤਾਂ ਆਪਾਂ ਨੂੰ ਦੁਨੀਆਂ ਦੀ ਲੋੜ ਹੀ ਨਹੀਂ, ਕਰਾਮਾਤ ਕਰਕੇ ਸਾਰਾ ਕੰਮ ਨਿਬੜ ਸਕਦਾ। ਸੋ ਦੇਸ਼ ਵਿਦੇਸ਼ ਦੇ ਦਰਸ਼ਕੋ, ਗੱਲ ਨਾਲ ਗੱਲ ਜੁੜਦੀ ਹੈ ਜਦੋਂ ਅਸੀਂ ਕਿਤਾਬਾਂ ਪੜ੍ਹਦੇ ਹਾਂ, ਜਦੋਂ ਅਸੀਂ ਪੁਰਾਣੇ ਬਜ਼ੁਰਗਾਂ ਨੂੰ ਮਿਲਦੇ ਹਾਂ, ਜਾਂ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਖੋਜ ਕਰਨ ਦਾ ਯਤਨ ਕਰਦੇ ਹਾਂ। ਹੁਣ ਆਪਾਂ ਅਕਸਰ ਇਹ ਤਾਂ ਜ਼ਿਕਰ ਕਰ ਦਿੰਦੇ ਹਾਂ ਕਿ ਗੁਰੂ ਪਾਤਸ਼ਾਹ ਮਹਾਰਾਜ ਹੇਰ ਪਿੰਡ ਦੇ ਵਿੱਚ ਪਹੁੰਚੇ ਨੇ। ਹੇਰ ਪਿੰਡ ਦੇ ਵਿੱਚ ਕਿਉਂ ਪਹੁੰਚੇ ਨੇ? ਕਿਉਂਕਿ ਮਹੰਤ ਕਿਰਪਾਲ ਦਾਸ ਉੱਥੋਂ ਦਾ ਰਹਿਣ ਵਾਲਾ ਹੈ, ਅਤੇ ਮਹੰਤ ਕਿਰਪਾਲ ਦਾਸ ਨੇ ਜੋ ਭੰਗਾਣੀ ਦੇ ਜੰਗ ਦੇ ਵਿੱਚ ਆਪਣੀ ਸੂਰਬੀਰਤਾ ਦਾ ਸਬੂਤ ਦਿੱਤਾ, ਬੜਾ ਗਜ਼ਬ ਦਾ, ਇੱਕ ਲੜੀ ਜੁੜਦੀ ਹੈ। ਜੇ ਆਪਾਂ ਗੱਲ ਕਰੀਏ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਇੱਥੇ ਲੰਮਾ ਜੱਟਪੁਰਾ ਪਹੁੰਚੇ ਨੇ, ਅਤੇ ਗੁਰਮੁਖਾਂ ਨੇ ਕਿਹਾ ਕਿ ਇਕੱਲਾ ਐਵੇਂ ਨਹੀਂ ਆ ਗਏ, ਇੱਥੇ ਆਉਣ ਦਾ ਵੀ ਇੱਕ ਕਾਰਨ ਹੈ, ਸਾਡੇ ਪਿੰਡ ਦੇ ਬਜ਼ੁਰਗਾਂ ਨੇ ਕਲਗੀ ਤਰਪਿਤਾ ਮਹਾਰਾਜ ਜੀ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਆਪਣੀ ਸੂਰਬੀਰਤਾ ਦੇ ਸਬੂਤ ਦਿੱਤੇ ਸੀ, ਵਿਸ਼ਵਾਸ ਪਾਤਰ ਬਣੇ ਸਨ, ਇਸ ਕਰਕੇ ਸਤਿਗੁਰ ਪਾਤਸ਼ਾਹ ਇਸ ਨਗਰ ਦੇ ਅੰਦਰ ਆਏ ਨੇ। ਜੇ ਗੱਲ ਕਰੀਏ ਵੀ ਰਾਏ ਇਕੱਲੇ ਦੀ, ਤਾਂ ਰਾਏ ਇਕੱਲਾ ਅਤੇ ਨਿਹੰਗ ਖਾਂ ਇਹ ਆਪਸ ਦੇ ਵਿੱਚ ਕੁੜਮ ਨੇ। ਨਿਹੰਗ ਖਾਂ ਨੇ ਜ਼ਰੂਰ ਗੱਲਬਾਤ ਕੀਤੀ ਰਾਏ ਇਕੱਲਾ ਦੇ ਨਾਲ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਮਾਲਵੇ ਦੇ ਵਿੱਚ ਆਏ ਹੋਏ ਨੇ, ਇਸ ਕਰਕੇ ਅਸੀਂ ਉਹਨਾਂ ਦੇ ਸ਼ਰਧਾਲੂ ਹਾਂ, ਅਤੇ ਸੇਵਾ ਦੇ ਵਿੱਚ ਕਿਸੇ ਪ੍ਰਕਾਰ ਦੀ ਕਮੀ ਨਹੀਂ ਰਹਿਣੀ ਚਾਹੀਦੀ। ਇੱਕ ਲੜੀ ਜੁੜਦੀ ਹੈ, ਸਤਿਗੁਰੂ ਜੀ ਆਏ ਨੇ ਖੇਹਰ ਅਤੇ ਕਿਰਪਾਲ ਦਾਸ ਨਾਲ ਪਿਆਰ ਆ, ਜੇ ਸਤਿਗੁਰੂ ਆਏ ਨੇ ਲੰਮਾ ਜੱਟਪੁਰਾ, ਅਤੇ ਇੱਥੋਂ ਦੇ ਬਜ਼ੁਰਗਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਆਪਣੇ ਵਿਸ਼ਵਾਸ ਪਾਤਰ ਹੋਣ ਦੇ ਸਬੂਤ ਦਿੱਤੇ ਨੇ, ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਇਹਨਾਂ ਕੋਲ ਆਏ ਨੇ। ਜੇ ਇਸ ਤੋਂ ਵੀ ਆਪਾਂ ਥੋੜ੍ਹੀ ਜਿਹੀ ਅੱਗੇ ਚੱਲੀਏ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਰਾਏ ਇਕੱਲਾ ਨਾਲ ਸੰਬੰਧ ਕਿਵੇਂ ਜੁੜਦਾ ਹੈ, ਅਤੇ ਗੁਰਮੁਖਾਂ ਨੇ ਵੀ ਦੱਸਿਆ ਅਤੇ ਇਤਿਹਾਸਿਕ ਹਵਾਲੇ ਵੀ ਮਿਲਦੇ ਨੇ ਕਿ ਨਿਹੰਗ ਖਾਂ, ਜੋ ਕੋਟਲਾ ਨਿਹੰਗ ਖਾਂ ਆਪਾਂ ਬੜਾ ਪ੍ਰਸਿੱਧ ਹੈ, ਨਿਹੰਗ ਖਾਂ ਅਤੇ ਰਾਏ ਇਕੱਲਾ ਆਪਸ ਦੇ ਵਿੱਚ ਕੁੜਮ ਨੇ। ਆਓ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਵੀ ਕਰਾਂਗੇ, ਪਰ ਇਸ ਤੋਂ ਪਹਿਲਾਂ ਹੋਰਾਂ ਬਜ਼ੁਰਗਾਂ ਦੇ ਨਾਲ ਵੀ ਦਰਸ਼ਕੋ ਮੈਂ ਤੁਹਾਨੂੰ ਮਿਲਾ ਦਿਆਂ। ਬਾਪੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸ਼ੁਭ ਨਾਮ ਕੀ ਤੁਹਾਡਾ ਜੀ? ਮੇਰਾ ਨਾਮ ਜਗਿੰਦਰ ਜੀ। ਜਗਿੰਦਰ ਕੱਲਾ ਕਿ ਜਗਿੰਦਰ ਸਿੰਘ? ਜਗਿੰਦਰ ਸਿੰਘ ਰੰਜ ਕਹੋ ਨਾ ਜੀ, ਜਗਿੰਦਰ ਸਿੰਘ ਕਹੋ। ਤੁਹਾਡੇ ਨਗਰ ਦੇ ਵਿੱਚ ਪਾਤਸ਼ਾਹ ਨੇ ਚਰਨ ਪਾਏ ਨੇ। ਹਾਂਜੀ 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 ਪਾਏ। ਤੇ ਮੈਨੂੰ ਇਹ ਦੱਸੋ ਵੀ ਇਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਰੱਖਦੇ ਹੋ? ਹਾਂ, ਮਾੜੀ ਮੋਟੀ ਯਾਦ ਜੀ ਰਹਿੰਦੀ ਹੈ, ਮੈਂ ਭੁੱਲ ਜਾਂਦਾ। ਮੇਰਾ ਦਿਮਾਗ ਹੁਣ ਥੋੜਾ ਜਿਹਾ ਭਰਿਆ ਵਾ, ਬਈ ਦਿਮਾਗ ਆਣ ਕੇ ਲਾ ਦਿਆਂ ਭੁੱਲ ਜਾਂਦਾ, ਕਿਤੇ ਜੁੱਤੀ ਲਾ ਦਿਆਂ ਭੁੱਲ ਜਾਂਦਾ, ਚੱਕਣੀ ਇਉਂ ਆ, ਐਂ ਪਤਾ ਨਹੀਂ ਲੱਗਦਾ। ਦੇਖੋ ਜੀ, ਉੱਥੋਂ ਹੀਰਾਂ ਤੋਂ ਤੁਰ ਕੇ ਨਾ ਇੱਧਰ ਆਏ ਮੰਝਾਂ ਚਾਰਦਾ ਨਿਬਰਾ ਮਾਈ, ਜਦੋਂ ਉਹਨੂੰ ਦੁੱਧ ਚੋ ਕੇ ਦਿਖਾਇਆ, ਰੇਤਾ ਚੋਂਦਾ ਸੀ ਉਹਦੇ ਗੰਗਾ ਸਾਗਰ ਚੋਂ, ਤੇ ਦੁੱਧ ਨਹੀਂ ਚੋਇਆ। ਬਜ਼ੁਰਗੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਇਸੇ ਪਿੰਡ ਦੇ ਜੰਪਲੋ ਜੀ? ਹਾਂਜੀ। ਇਤਿਹਾਸ ਬਾਰੇ ਸਾਨੂੰ ਕੋਈ ਜਾਣਕਾਰੀ ਦਿਓ। ਜਾਣਕਾਰੀ ਹੈਗੀ ਹੈ, ਜਿੰਨੀ ਕੁ ਹੈਗੀ ਆ ਜੀ ਤੁਹਾਡੇ। ਅਸੀਂ ਪੂਰੀ ਜਾਣਕਾਰੀ ਲੈਣੀ ਆ, ਅਸੀਂ ਆਏ ਹਾਂ ਲੁਧਿਆਣੇ ਤੋਂ, ਤੁਸੀਂ ਇਸ ਪਿੰਡ ਦੇ? ਹਾਂਜੀ ਹਾਂ ਹਾਂ ਦੱਸੋ। ਹਾਂਜੀ, ਇਸ ਪਿੰਡ ਦੇ ਇਤਿਹਾਸ ਤੋਂ ਕੀ ਜਾਣਕਾਰੀ ਰੱਖਦੇ ਹੋ, ਸਾਨੂੰ ਕੋਈ ਜਾਣਕਾਰੀ ਦਿਓ। ਇੱਥੇ ਪ੍ਰਗਟੀ ਆ ਜੀ, ਦਸਵੇਂ ਪਾਤਸ਼ਾਹ ਹਾਜ਼ਰ ਨਾਜ਼ਰ ਆ ਹਰ ਵਕਤ, ਜਦੋਂ ਜਾਈਦਾ ਉਦੋਂ ਐਨ ਹਾਜ਼ਰ ਨਾਜ਼ਰ ਹੀ ਖੜਿਆ ਜਾਣੀ, ਜਦੋਂ ਦਰਬਾਰ ਸਾਹਿਬ ਜਾਈਦਾ ਮੱਥਾ ਟੇਕੀਦਾ ਹਾਜ਼ਰ ਨਾਜ਼ਰ ਹੀ ਆ, ਬਿਲਕੁਲ ਵੇਖਣ ਵਾਲੀ ਅੱਖ ਚਾਹੀਦੀ। ਹਾਂ ਹਾਂ ਜੀ ਜੀ, ਧੰਨਵਾਦ ਜੀ ਤੁਹਾਡਾ। ਗੁਰਮੁਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਮੈਨੂੰ ਪੁੱਛੋ ਜੀ, ਯਾਦ ਨਹੀਂ ਰਹਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਇਸੇ ਆਹ ਮਾੜਾ ਜਿਹਾ ਮੈਨੂੰ ਸਾਈਡ ਦਿਓ, ਮੈਂ ਤੁਹਾਡੇ ਵਿੱਚ ਵਿਚਾਲੇ ਬਾਹਾਂ ਆ ਕੇ। ਬੜਾ ਦੇਰ ਹੋ ਗਈ ਹੈ ਬਜ਼ੁਰਗਾਂ ਬਾਪੂਆਂ ਦੇ ਨਾਲ। ਦਰਸ਼ਕੋ, ਤੁਹਾਨੂੰ ਬਜ਼ੁਰਗਾਂ ਦੇ ਨਾਲ ਬਾਪੂਆਂ ਦੇ ਨਾਲ ਮਿਲਵਾਉਂਦਾ ਵਾਂ ਪਿੰਡ ਦੇ, ਔਰ ਬੜੀ ਖੁਸ਼ੀ ਦੀ ਗੱਲ ਹੈ। ਆਮ ਕਰਕੇ ਆਪਾਂ ਅੱਗੇ ਵੀ ਤੁਹਾਨੂੰ ਪਤਾ ਵੀ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਬਹਿੰਦੇ ਹਾਂ, ਅਤੇ ਸਾਨੂੰ ਬਜ਼ੁਰਗ ਇਤਿਹਾਸ ਨਹੀਂ ਦੱਸਦੇ, ਸਾਨੂੰ ਕਹਿ ਦਿੰਦੇ ਗੁਰਦੁਆਰੇ ਦੇ ਬਾਬੇ ਨੂੰ ਜਾ ਕੇ ਮਿਲੋ। ਮੈਨੂੰ ਬੜੀ ਇਸ ਗੱਲ ਦੀ ਪ੍ਰਸੰਨਤਾ ਹੋਈ ਹੈ ਕਿ ਇਸ ਪਿੰਡ ਦੇ ਵਿੱਚ ਬਜ਼ੁਰਗਾਂ ਨੇ ਸਾਨੂੰ ਇਹ ਨਹੀਂ ਕਿਹਾ ਵੀ ਗੁਰਦੁਆਰੇ ਦੇ ਬਾਬੇ ਨੂੰ ਜਾ ਕੇ ਇਤਿਹਾਸ ਪੁੱਛੋ। ਮੈਨੂੰ ਬਕਾਇਦਾ ਇਹ ਗੱਲ ਕਿਹਾ ਵੀ ਤੁਸੀਂ ਬਿਲਕੁਲ ਸਾਨੂੰ ਪੁੱਛੋ ਔਰ ਅਸੀਂ ਤੁਹਾਨੂੰ ਇਤਿਹਾਸ ਦੱਸਦੇ ਹਾਂ, ਔਰ ਬਰੀਕੀਆਂ ਤੋਂ ਜਾਣੂ ਵੀ ਕਰਵਾਇਆ। ਇਹ ਪਿੰਡ ਹੈ ਲੰਮਾ ਜੱਟਪੁਰਾ। ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੋਈ ਕਿ ਬਜ਼ੁਰਗਾਂ ਨੇ ਸਾਡੇ ਨਾਲ ਤਾਲਮੇਲ ਬਣਾਇਆ, ਨਹੀਂ ਤਾਂ ਸਾਨੂੰ ਕਹਿੰਦੇ ਗੁਰਦੁਆਰੇ ਦੇ ਭਾਈ ਦਾ ਕੰਮ ਹੈ ਇਹ, ਆਪਣੇ ਇਤਿਹਾਸਾਂ ਤੋਂ ਜਾਣੂ ਕਰਵਾਉਣਾ ਇਹ ਗੁਰਦੁਆਰੇ ਦੇ ਭਾਈ ਦਾ ਕੰਮ ਨਹੀਂ ਹੈ, ਹਰ ਇੱਕ ਸਿੱਖ ਦਾ ਫਰਜ਼ ਬਣਦਾ, ਹਰ ਇੱਕ ਸਿੱਖ ਪ੍ਰਚਾਰਕ ਵੀ ਹੈ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਭ ਨਾਮ ਕੀ ਹੈ? ਗੁਰਦੇਵ ਸਿੰਘ ਜੀ। ਇਸੇ ਪਿੰਡ ਦੇ ਜੰਪਲ ਹੋ? ਹਾਂ ਜੀ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਗੁਰੂ ਸਾਹਿਬ ਕਿੰਨੇ ਦਿਨ ਠਹਿਰੇ ਆ? 21 ਦਿਨ ਰਹੇ ਆ ਜੀ। ਕਿਆ ਬਾਤ ਹੈ। ਹਾਂ, ਤੇ ਹੋਰ ਤੁਸੀਂ ਇਤਿਹਾਸ ਦੀ ਕੀ ਜਾਣਕਾਰੀ ਰੱਖਦੇ ਹੋ? ਹੁਣ ਸਾਡੇ ਕੀ ਅਨਪੜ੍ਹਾਂ 'ਚ ਯਾਦ ਨਹੀਂ ਰਹਿੰਦੀ ਕੋਈ ਗੱਲ ਆ ਜੀ। ਗੁਰਦੁਆਰੇ ਕਿੰਨੇ ਨੇ ਤੁਹਾਡੇ ਪਿੰਡ ਦੇ ਵਿੱਚ ਇਤਿਹਾਸਿਕ? 2, ਇੱਕ ਬਾਹਰਲੇ ਪਾਸੇ ਇੱਕ ਅੰਦਰਲੇ ਪਾਸੇ। ਹਾਂ ਜੀ ਹਾਂ। ਚਲੋ ਫਿਰ ਸਾਨੂੰ ਅੰਦਰਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਦਾਰ ਕਰਵਾਓ। ਦੇਸ਼ ਵਿਦੇਸ਼ ਦੇ ਦਰਸ਼ਕੋ, ਬਾਹਰਲੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਦੀਦਾਰ ਕੀਤੇ ਨੇ। ਇਸ ਨਗਰ ਦੇ ਵਿੱਚ ਕਲਗੀਧਰ ਪਿਤਾ ਮਹਾਰਾਜ 21 ਦਿਨ ਠਹਿਰੇ ਨੇ, ਔਰ ਬਾਹਰਲੇ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਪਹਿਲਾਂ ਗਏ ਹਾਂ ਦਰਸ਼ਨ ਦੀਦਾਰ ਕੀਤੇ ਨੇ, ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਿਨ ਵੇਲੇ ਦੀਵਾਨ ਲਾਉਂਦੇ ਹੁੰਦੇ ਸੀ, ਉੱਥੇ ਢਾਬ ਸੀ। ਇਹ ਅੰਦਰਲੇ ਪਾਸੇ ਨਗਰ ਦੇ ਅੰਦਰਲੇ ਪਾਸੇ ਪੈ ਜਾਂਦਾ ਹੈ ਇਹ ਗੁਰਦੁਆਰਾ ਸਾਹਿਬ, ਅਤੇ ਮੈਂ ਤੁਹਾਨੂੰ ਉਸ ਬੌਲੀ ਦੇ ਵਿੱਚ ਲੈ ਕੇ ਆਇਆ ਵਾਂ ਜਿੱਥੇ ਅੱਜ ਵੀ ਉਹ ਪ੍ਰਾਚੀਨ ਚੀਜ਼ ਮੌਜੂਦ ਹੈ। ਤੁਸੀਂ ਦੇਖ ਰਹੇ ਹੋਵੋਗੇ ਇੱਟ ਵੀ ਪੁਰਾਣੀ ਹੈ, ਨਹੀਂ ਤਾਂ ਬਹੁਤਾਤ ਥਾਵਾਂ ਦੇ ਉੱਪਰ ਪ੍ਰਾਚੀਨ ਚੀਜ਼ਾਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਔਰ ਮੈਂ ਅਕਾਲ ਚੈਨਲ ਵੱਲੋਂ ਇਹਨਾਂ ਨਗਰ ਦੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਢਾਹ ਕੇ ਨਵੀਂ ਬਣਾ ਰਹੇ ਹੋ, ਕੋਸ਼ਿਸ਼ ਕਰਿਆ ਜੇ ਕਿ ਪੁਰਾਣੀ ਜਿਹੜੀ ਦਿੱਖ ਹੈ ਉਹ ਖਰਾਬ ਨਾ ਕਰਨਾ, ਨਹੀਂ ਤਾਂ ਅਗਲੀਆਂ ਪੀੜ੍ਹੀਆਂ ਸਾਨੂੰ ਕਦੀ ਮਾਫ਼ ਨਹੀਂ ਕਰਨਗੀਆਂ। ਅਤੇ ਇਹਨਾਂ ਵੀਰਾਂ ਨੇ ਮੈਨੂੰ ਭਰੋਸੇ ਦੇ ਵਿੱਚ ਇਹ ਗੱਲਾਂ ਕਈਆਂ ਨੇ ਭਰੋਸਾ ਦਿਲਾਇਆ। ਹਾਂ, ਗੁਰਦੁਆਰਾ ਸਾਹਿਬ ਜਿਵੇਂ ਤੁਸੀਂ ਨਵੀਂ ਇਮਾਰਤ ਬਣਾ ਰਹੇ ਹੋ, ਪੁਰਾਣੀ ਨੂੰ ਖਤਮ ਤਾਂ ਨਹੀਂ ਕਰੋਗੇ? ਨਹੀਂ, ਬਿਲਕੁਲ ਨਹੀਂ ਜੀ। ਸਾਡੀ ਕੋਸ਼ਿਸ਼ ਇਹ ਹੈ ਵੀ ਜਿਸ ਤਰ੍ਹਾਂ ਦਾ ਪਹਿਲਾਂ ਇਹ ਗੁੰਮ ਸੀਗਾ, ਪਹਿਲਾਂ ਅਸੀਂ ਗੁੰਮ ਉਸ ਤਰ੍ਹਾਂ ਹੀ ਰੱਖਣ ਲੱਗੇ ਸੀ, ਪਰ ਮਿਸਤਰੀ ਕਹਿੰਦਾ ਵੀ ਇਹ ਰਹਿਣਾ ਨਹੀਂ ਹੈ, ਸੋ ਤੋਂ ਚੱਕਿਆ ਨਹੀਂ ਜਾਣਾ ਤਾਂ। ਅਸੀਂ ਤਾਂ ਚਾਹੁੰਦੇ ਸੀ ਗੁਰੂ ਘਰ ਛੋਟਾ ਹੋਣ ਦੀ ਵਜ੍ਹਾ ਨਾਲ ਅਸੀਂ ਵੱਡਾ ਬਣਾਉਣ ਲੱਗੇ ਹਾਂ, ਅਸੀਂ ਪੁਰਾਣੀ ਦਿੱਖ ਬਿਲਕੁਲ ਉਸ ਤਰ੍ਹਾਂ ਹੀ ਰੱਖਣੀ ਚਾਹੁੰਦੇ ਹਾਂ। ਪਰ ਜਿਹੜਾ ਅੰਦਰਲਾ ਸੀ ਜਗ੍ਹਾ ਉਹ ਤਾਂ ਤੁਸੀਂ ਖਤਮ ਕਰ ਦਿੱਤੀ? ਨਹੀਂ ਜੀ, ਉਹ ਤਾਂ ਗੱਦੀ ਸਾਹਿਬ ਉਸ ਤਰ੍ਹਾਂ ਹੀ ਰੱਖਿਆ ਹੋਇਆ ਜੀ, ਉਹ ਜਿੱਥੇ ਗੁਰੂ ਸਾਹਿਬ ਆ ਕੇ ਬੈਠੇ ਬਹਿੰਦੇ ਹੁੰਦੇ ਸੀ, ਚੁਆਰਾ ਸੀਗਾ ਜੀ ਕੱਚਾ ਬਾਬਾ ਜੀ ਹੁਣਾਂ ਦਾ, ਅਤੇ ਉਹ ਉਸੇ ਤਰ੍ਹਾਂ ਹੀ ਜਿੱਥੇ ਬਹਿੰਦੇ ਸੀ ਉਹ ਸਾਡੀ ਉਹ ਜਗ੍ਹਾ ਉਵੇਂ ਹੀ ਰੱਖਾਂਗੇ ਅਸੀਂ, ਉਹਨੂੰ ਨਹੀਂ ਕਦੇ ਆਸੇ ਪਾਸੇ ਕਰ ਦੇਣਾ, ਉੱਚੀ ਕਰੀਏ ਨਾ ਨੀਵੀਂ ਕਰੀਏ, ਜਿਵੇਂ ਬਜ਼ੁਰਗਾਂ ਦੀ ਬਣਾਈ ਹੈ ਉਵੇਂ ਰਹੂਗੀ। ਹੁਣ ਆਪਾਂ ਜਿਵੇਂ ਪੁਰਾਣੀ ਖੂਹੀ ਦੇਖੀ ਹੈ, ਆਪਾਂ ਦਰਸ਼ਨ ਦੀਦਾਰ ਕੀਤੇ ਨੇ, ਔਰ ਪ੍ਰਾਚੀਨ ਚੀਜ਼ ਜਿਹੜੀ ਉਹ ਮੈਨੂੰ ਦਿਖਦੀ ਪਈ ਹੈ, ਅਤੇ ਹੁਣ ਆਓ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਾਈ। ਥੈਂਕ ਯੂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੈ ਵੀ ਅੱਜ ਆਪਾਂ ਲੰਮੇ ਪਿੰਡ ਪਹੁੰਚੇ ਹਾਂ, ਜਿਹਨੂੰ ਤੁਸੀਂ ਲੰਮਾ ਜੱਟਪੁਰਾ ਕਹਿ ਕੇ ਜਾਣਦੇ ਹੋ, ਅਤੇ ਬਾਹਰਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕੀਤੇ ਨੇ, ਅੰਦਰ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕੀਤੇ ਨੇ, ਬੌਲੀ ਦੇਖੀ ਹੈ, ਅਤੇ ਪੁਰਾਣੀ ਇਮਾਰਤ ਜਿਹੜੀ ਹੈ ਉਹ ਕਾਫੀ ਕਮਜ਼ੋਰ ਹੋ ਗਈ ਸੀ, ਜਿਹਦੇ ਕਰਕੇ ਨਵੀਂ ਇਮਾਰਤ ਬਣਦੀ ਪਈ ਹੈ ਜੋ ਬਿਲਕੁਲ ਮੇਰੇ ਪਿਛਲੇ ਪਾਸੇ ਤੁਹਾਨੂੰ ਦਿਸਦੀ ਪਈ ਹੈ। ਬੜੀ ਗਜ਼ਬ ਦੀ ਗੱਲ ਪਤਾ ਲੱਗੀ ਹੈ ਵੀ ਇਸ ਨਗਰ ਨੇ ਇੱਕ ਕੇਸ ਵੀ ਜਿੱਤਿਆ। ਹੁਣ ਸਵਾਲ ਪੈਦਾ ਹੁੰਦਾ ਵੀ ਕੇਸ ਕਿਸ ਚੀਜ਼ ਦਾ ਜਿੱਤਿਆ? ਆਓ ਆਪਾਂ ਗੁਰਮੁਖਾਂ ਦੇ ਕੋਲੋਂ ਕੋਈ ਜਾਣਕਾਰੀ ਲੈਂਦੇ ਹਾਂ। ਗੁਰਮੁਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸ਼ੁਭ ਨਾਮ ਕੀ ਹੈ ਜੀ? ਜਰਨੈਲ ਸਿੰਘ ਢਿੱਲੋਂ। ਜਰਨੈਲ ਸਿੰਘ ਢਿੱਲੋਂ, ਇਹ ਮੈਨੂੰ ਦੱਸੋ ਵੀ ਢਿੱਲੋਂ ਬਣਾ ਸਰ ਜੂਗਾ ਕਿ ਨਹੀਂ ਸਰਦਾ? ਨਹੀਂ, ਢਿੱਲੋਂ ਬਣਾ ਨਹੀਂ ਸਰਨਾ ਜੀ। ਨਹੀਂ ਸਰਨਾ, ਕਿਉਂਕਿ ਬੁੱਢੇ ਸਿੰਘ ਲੱਗ ਗਿਆ ਤੇ ਫਿਰ ਮਗਰ ਉਹ ਤਾਂ ਠੀਕ ਆ, ਵੈਸੇ ਲਾਉਣਾ ਨਹੀਂ ਚਾਹੀਦਾ। ਹਾਂਜੀ ਹਾਂਜੀ, ਪਰ ਸਾਡੇ ਉਹ ਪਹਿਲਾਂ ਤੋਂ ਲੱਗਿਆ ਹੋਇਆ ਸੰਦ ਤੇ ਵੀ। ਅੱਛਾ ਅੱਛਾ ਅੱਛਾ, ਤੇ ਇਹ ਜਿਹੜਾ ਬਜ਼ੁਰਗ ਸੀ ਇਹ ਵੀ ਢਿੱਲੋਂ ਹੀ ਸੀ ਜਿਹਨੇ, ਜਿਹਦੇ ਕੋਲ ਗੁਰੂ ਸਾਹਿਬ ਰਹੇ ਜੀ ਜੀ। ਮੇਰੇ ਖਿਆਲ ਦੇ ਵਿੱਚ ਢਿੱਲੋਂ ਬਾਅਦ 'ਚ ਸਿੱਖ ਪਹਿਲਾਂ ਸੀ, ਹੈ ਨਾ? ਸਿੱਖ ਕਰਕੇ ਸੇਵਾ ਕੀਤੀ ਇਹਨਾਂ ਨੇ। ਚਲੋ ਖੈਰ। ਅੱਛਾ, ਇਹ ਦੱਸੋ ਵੀ ਜਿਹੜਾ ਕੇਸ ਲੜਿਆ ਹੈ ਉਹ ਤੁਸੀਂ ਕਿਹਨਾਂ ਦੇ ਵਿਰੁੱਧ ਕੇਸ ਲੜਿਆ?
ਅਸੀਂ ਕੇਸ ਪਾਇਆ ਸੀਗਾ ਬਈ ਜਿਹੜੀ ਖਬਰ ਮੰਗਾਈ ਹੈ ਲੰਮੀ ਮੰਗਾਈ ਹੈ ਉਹ ਕਹਿੰਦੇ ਸੀ ਵੀ ਉੱਥੇ ਮੰਗਵਾਈ ਹੈ। ਤੁਸੀਂ ਕੇਸ ਜਿੱਤ ਚੁੱਕੇ ਹੋ? ਹਾਂਜੀ, ਪੰਜਾਬ ਸਰਕਾਰ ਨੇ ਵੀ ਸ਼੍ਰੋਮਣੀ ਕਮੇਟੀ ਨੇ ਵਾ ਜੀ ਗਿਆਨੀ ਗਿਆਨੀ ਇਹ ਹੈਗਾ ਸ਼੍ਰੋਮਣੀ ਕਮੇਟੀ ਨੇ ਸ਼ਮਸ਼ੇਰ ਸਿੰਘ ਅਸ਼ੋਕ ਜੀ ਇਹ ਕੋਈ ਮਾਮੂਲੀ ਵਿਦਵਾਨ ਤਾਂ ਹੈ ਨਹੀਂ ਸੀ ਅਤੇ ਇੱਕ ਇੱਕ ਪੰਜਾਬ ਸਰਕਾਰ ਨੇ ਸੀ ਗਿਆਨੀ ਲਾਲ ਸਿੰਘ। ਅਤੇ ਤੁਸੀਂ ਕੇਸ ਜਿੱਤ ਚੁੱਕੇ ਹੋ? ਜਿੱਤ ਚੁੱਕੇ। ਉਹਦੀ ਕਾਪੀ ਕਿੱਥੇ ਹੈ? ਉਹਦੀ ਕਾਪੀ ਹੈ ਇੱਕ ਤਾਂ ਲੈ ਲਓ ਸ਼੍ਰੋਮਣੀ ਕਮੇਟੀ ਵਾਲੀ ਤਾਂ ਜੀ, ਦੂਜੀ ਗਿਆਨੀ ਲਾਲ ਸਿੰਘ ਵਾਲੀ ਮੇਰੇ ਕੋਲ ਜੀ ਉਹ ਪਈ ਆ। ਦਰਸ਼ਕੋ, ਆਪਾਂ ਇਤਿਹਾਸ ਦੀ ਜਾਣਕਾਰੀ ਗੁਰਮੁਖਾਂ ਦੇ ਕੋਲੋਂ ਲਈਏ, ਇਹਨਾਂ ਨੇ ਹਵਾਲੇ ਦਿੱਤੇ ਨੇ, ਬਕਾਇਦਾ ਜਿਹੜਾ ਕੇਸ ਜਿੱਤਿਆ ਉਹਦੀ ਕਾਪੀ ਵੀ ਸਾਨੂੰ ਦੱਸੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਗੁਰਦੁਆਰਾ ਗਜ਼ਟ ਹੈ ਉਹਦੇ ਵਿੱਚ ਵੀ ਇਹਨਾਂ ਨੇ ਜ਼ਿਕਰ ਕੀਤਾ, ਕਾਫੀ ਗੱਲਾਂ ਇਹਨਾਂ ਨੇ ਹਵਾਲੇ ਦੇ ਨਾਲ ਕੀਤੀਆਂ ਨੇ। ਪਰ ਇਸ ਤੋਂ ਬਾਅਦ ਆਪਾਂ ਰਾਏਕੋਟ ਦੀ ਧਰਤੀ 'ਤੇ ਜਾਣਾ ਅਤੇ ਆਪਾਂ ਇਹ ਸਵਾਲ ਉੱਥੇ ਵੀ ਕਰਨੇ ਨੇ ਕਿ ਇਤਿਹਾਸ ਨੂੰ ਉਹ ਕਿਸ ਰੂਪ ਦੇ ਵਿੱਚ ਪੇਸ਼ ਕਰਦੇ ਨੇ। ਆਓ ਦਿਓ ਆਪਣੇ ਸੇਵਕ ਹਰਪ੍ਰੀਤ ਸਿੰਘ ਮੱਖੂ ਨੂੰ ਇਜਾਜ਼ਤ ਅਤੇ ਹੁਣ ਆਪਾਂ ਪਹੁੰਚਦੇ ਹਾਂ ਰਾਏਕੋਟ ਦੀ ਧਰਤੀ ਦੇ ਉੱਪਰ, ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੁੰਦੇ ਹਾਂ। ਸੋ ਆਪਣੇ ਸੇਵਕ ਹਰਪ੍ਰੀਤ ਸਿੰਘ ਮੱਖੂ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।